ਲਾਹੌਰ ਦੀ ਤਾਰੀਖ ਬਹੁਤ ਜ਼ਿਆਦਾ ਪੁਰਾਣੀ ਹੈਗੀ ਹੈ। ਲਾਹੂ ਤੇ ਕਸੂ ਦੋ ਜਿਹੜੇ ਜੁੜਵੇਂ ਸਨ ਸ਼੍ਰੀ ਰਾਮ ਚੰਦਰ ਦੇ। ਲਾਹੌਰ ਇਜ਼ ਨੇਮਡ ਔਨ ਲਾਹੂ, ਮਤਲਬ ਹੈ the port of Lahore। ਉਹ ਕਿਲਾ ਅੱਜ ਵੀ ਹੈਗਾ, ਉਹੀ ਕਿਲਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਰਹੇ, ਜਿੱਥੇ ਲੜਾਈਆਂ ਹੋਈਆਂ, ਜਿੱਥੇ ਮੁਗਲ ਆ ਕੇ ਰਹੇ। ਇਟਸ ਅ ਸ਼ੇਅਰਡ ਹਿਸਟਰੀ। ਇਹ ਨਹੀਂ ਅਸੀਂ ਕਹਿ ਸਕਦੇ ਪੰਜਾਬ ਹੈਗਾ, ਇਹ ਪਾਕਿਸਤਾਨ ਹੈਗਾ। ਇਟ ਹੈਜ਼ ਮੋਰ ਰੂਟਸ ਟੁਵਰਡਸ ਦ origin than the religion। ਲੋਕੀ ਬਾਰਡਰ ਤੇ ਆ ਕੇ ਉਹ ਦੂਰਬੀਨ ਨਾਲ ਦੇਖਦੇ ਸੀ ਕਰਤਾਰਪੁਰ ਨੂੰ। they have their feeling there। ਜਿਹੜੇ ਵੱਡੇ ਸਨ they do not have this ਤੇ ਇਹ ਮੁਸਲਿਮ ਹੈਗਾ, ਇਹ ਸਿੱਖ ਹੈਗਾ। ਅੱਜ ਵੀ ਲੋਕੀ ਰਹਿ ਹੀ ਰਹੇ ਨੇ ਨਾ ਫਸਟ ਵਰਲਡ ਕੰਟਰੀ ਚ ਇਨ ਡਾਈਵਰਸਿਟੀ। ਅੱਜ ਤੁਸੀਂ ਡਾਈਵਰਸਿਟੀ ਕਹਿ ਦਿੰਦੇ ਹੋ, ਬੈਕ ਇਨ ਦ ਡੇ ਯੂ ਜਸਟ ਡਿਡ ਡਿਵਾਈਡ ਐਂਡ ਰੂਲ। ਸਾਨੂੰ ਬਹੁਤ ਜ਼ਰੂਰਤ ਹੈਗੀ ਹੈ ਇਹ ਪੁਰਾਣੀ ਤਾਰੀਖ ਨੂੰ ਨਵੀਂ ਨਸਲ ਨੂੰ ਪੜ੍ਹਾਉਣ ਦੀ। Assalamu alaikum, Umair. Thank you for coming to the show. How are you doing? Thank you so much for inviting me, Karandeep. I'm doing really good and really happy to be part of Miles to Million. And always looking forward, and a great fan. Always looked up to your reels, your content, and uh, the ਕੋਸ਼ਿਸ਼ ਜਿਹੜੀ ਤੁਸੀਂ ਕਰ ਰਹੇ ਹੋ ਪੰਜਾਬੀ ਚ ਲਾਉਣ ਦੀ content ਨੂੰ, and really a big fan. Thank you. So, ਅਸੀਂ ਸ਼ੁਰੂਆਤ ਕਰਦੇ ਹਾਂ ਲਾਹੌਰਨਾਮਾ ਤੋਂ। Just give us a quick bio about yourself. I know ਤੁਸੀਂ UK ਵਿੱਚ ਸੀਗੇ and then ਤੁਸੀਂ plan change ਕੀਤਾ to come to Lahore, and then you got involved into history of Lahore, ਕਿ ਲਾਹੌਰ ਦਾ ਕਿੰਨਾ ਕੁ ਇੰਪੈਕਟ ਹੈਗਾ ਹਿਸਟਰੀ ਵਿੱਚ ਇਨ ਪਾਕਿਸਤਾਨ ਦੇ ਵਿੱਚ, ਉਸਦੇ ਬਾਰੇ ਕੁਝ ਸ਼ੇਅਰ ਕਰੋ ਪਲੀਜ਼। Ji, bilkul. I was born in Lahore, then I moved to the UK. I lived there for most of my life in late teens, 20s, and early 30s as well. Came back around the Corona time, and I was already working with several projects, which were documentary-based projects. As you can say, I was in arts and culture sector, and while I came to Lahore. I was obviously working with museums, with arts and culture sector, with ਇਦਾਂ ਜੇ ਅਦਾਰੇ ਜਿਹੜੇ ਹੁੰਦੇ ਨੇ ਉਹਨਾਂ ਨਾਲ ਮੈਂ ਕੰਮ ਕਰਦਾ ਸੀ। I was already in touch with the history ਦਾ ਸ਼ੌਕ ਸੀ, ਪੜ੍ਹਨ ਦਾ ਸ਼ੌਕ ਸੀ, ਤਾਰੀਖ ਪੜ੍ਹਨ ਦਾ ਸ਼ੌਕ ਸੀ, ਆਪਣੇ ਬਾਰੇ ਚ ਜਾਣਨ ਦਾ ਸ਼ੌਕ ਸੀ। ਔਰ naturally when you live in diaspora ਤੁਹਾਡੇ ਅੰਦਰ ਇੱਕ ਹੁੰਦਾ ਹੈ ਇੱਕ eager ਹੁੰਦਾ ਹੈ ਆਪਣੇ ਬਾਰੇ ਚ ਜਾਣਨ ਦਾ। You live in communities there, so you live like South Asian banner or brown people, ਇੱਕ label ਤੁਹਾਡੇ ਤੇ ਹੁੰਦੇ ਨੇ always. But while coming back it was a very eye-opening for me as well to connect back to my roots, and that's how I started Lahorenamah. Lahorenamah is a platform ਜਿਹਦੇ ਚ ਅਸੀਂ ਗੱਲ ਕਰਨੇ ਆ documentary ਦੇ ਬਾਰੇ ਚ, documenting the lost heritage ਦੇ ਬਾਰੇ ਚ, ਪੁਰਾਣੀਆਂ ਜਿਹੜੀ ਸਾਡੀ ਤਾਰੀਖ ਸੀ, ਸਾਡੇ ਬਾਬੇ ਸੀ, ਉਹਨਾਂ ਬਾਰੇ ਚ ਅਸੀਂ ਗੱਲ ਕਰਨੇ ਆ। It's also about the oral history and oral history traditions, intangible and tangible heritage, and how to record it, how to do digital archiving, ਗੱਲ ਕਿਸ ਤਰ੍ਹਾਂ ਕਰਨੀ ਹੈ, recordings ਕਿਸ ਤਰ੍ਹਾਂ ਕਰਨੀਆਂ ਨੇ, partition ਦੇ ਬਾਅਦ ਜਿਹੜੀਆਂ incident ਹੋਏ after match ਸੀ, ਉਸ generation ਨੂੰ ਲੈ ਕੇ ਉਹਨਾਂ ਦੀਆਂ ਗੱਲਾਂ ਰਿਕਾਰਡ ਕਰਕੇ ਉਹਨਾਂ ਦੇ ਵਿੱਚ ਰਿਸਰਚ ਬੇਸਡ ਮਟੀਰੀਅਲ ਕਲੈਕਟ ਕਰਨਾ। We just started, it's just an initiative, so ਇਸ ਤਰ੍ਹਾਂ ਹੀ ਕਰਕੇ ਲਾਹੌਰਨਾਮਾ ਸਟਾਰਟ ਹੋਇਆ। ਤੇ ਤੁਸੀਂ ਕੀ ਸਿੱਖਿਆ ਆਪਣੇ ਬਾਰੇ, especially coming from a different country, even though you were born in Lahore, ਪਰ ਤੁਸੀਂ ਇੱਕ ਦੂਸਰੇ ਕੰਟਰੀ ਵਿੱਚ ਜਾਂਦੇ ਹੋ, ਇੱਕ ਤਰ੍ਹਾਂ ਦਾ ਤੁਸੀਂ ਉਹਨਾਂ ਦਾ ਕਲਚਰ ਅਪਣਾ ਲੈਂਦੇ ਹੋ, ਬਟ ਦੈਨ ਤੁਹਾਨੂੰ ਕਲਚਰ ਸ਼ੌਕ ਲੱਗਿਆ when ਤੁਸੀਂ ਜਦੋਂ ਵਾਪਿਸ ਲਾਹੌਰ ਆਏ ਅਤੇ ਤੁਸੀਂ ਰਿਸਰਚ ਕੀਤੀ ਆਪਣੇ ਮੁਲਕ ਬਾਰੇ, ਆਪਣੇ ਜਨਮ ਸਥਾਨ ਬਾਰੇ, ਤੁਸੀਂ ਕੀ ਕਨੈਕਸ਼ਨ ਪਾਇਆ? ਜੀ ਕਨੈਕਸ਼ਨ ਮੇਰਾ ਖਿਆਲ ਹੈ ਸਭ ਦਾ ਡਿਫਰੈਂਟ ਹੁੰਦਾ ਹੈ, ਐਂਡ ਆਈ ਥਿੰਕ ਕਰਨ ਜੀ ਤੁਸੀਂ ਬਹੁਤ ਜ਼ਿਆਦਾ ਰਿਲੇਟ ਵੀ ਕਰੋਗੇ ਮੇਰੇ ਨਾਲ ਕਿ ਜਦੋਂ ਇੱਕ ਬੰਦਾ ਦੂਸਰੇ ਮੁਲਕ ਹੁੰਦਾ ਹੈ ਤੇ ਉਹਨੂੰ ਜ਼ਿਆਦਾ ਮਸਾਲਿਆਂ ਦੀ ਖੁਸ਼ਬੂ ਜ਼ਿਆਦਾ ਆਏਗੀ, ਕਲਰ ਜ਼ਿਆਦਾ ਨਜ਼ਰ ਆਉਣਗੇ। ਜਿਹੜਾ ਕਿਸੇ ਤਿਉਹਾਰ ਸਾਡੇ ਹੁੰਦੇ ਨੇ ਇੱਥੇ ਇੱਕ ਕੰਟੈਂਪਰੇਰੀ ਜਿਹੀ ਚੀਜ਼ ਹੋ ਜਾਂਦੀ ਹੈ ਬਿਕੋਜ਼ if somebody is born here or used to a custom ਹੁੰਦਾ ਉਹਨਾਂ ਟ੍ਰੈਡੀਸ਼ਨ ਦਾ, ਬਟ the lens we have as overseas Pakistanis or NRIs ਉਹ ਥੋੜਾ ਜਿਹਾ different ਹੁੰਦਾ ਹੈ। we feel privileged ਕਿ ਸਾਨੂੰ ਇਹ ਵੇਖਣ ਨੂੰ ਮਿਲ ਰਿਹਾ ਹੈ। ਤੇ ਉਹ ਜੀ ਇੱਕ ਜਰਨੀ ਹਲੇ ਜਾਰੀ ਹੈਗਾ। I'm still trying to find myself and my roots to the Punjabi
roots, either of Pakistani roots or the British identity, ਤੇ ਉਹ ਤੇ ਇੱਕ ਬਟਵਾਰੇ ਦੀ ਲਾਈਨ ਦੇ ਬਾਅਦ ਸਭ ਕੁਝ ਇੰਜ ਹੋ ਗਿਆ ਹੈ ਤੇ ਵੀ it's very hard for generations like us as well ਕਿ ਇੱਕ ਪੂਰਾ ਟਰਾਮਾ, ਇੱਕ ਪੂਰੀ 47 ਦਾ ਪੋਸਟ ਆਫਟਰ ਮੈਥ Mm. ਸਾਡੇ ਵੱਡਿਆਂ ਨੇ ਜਿਹੜਾ ਗੁਜ਼ਾਰਿਆ, ਇੱਧਰ ਦੀ ਆਬਾਦੀ ਉੱਥੇ ਗਈ, ਉੱਥੇ ਦੀ ਇੱਥੇ ਰਹੀ, ਉਦੋਂ ਬਾਅਦ ਇੱਕ ਜਿਹੜੀ ਸਿਚੁਏਸ਼ਨ ਬਣੀ ਔਰ ਇਹ ਸ਼ਹਿਰ ਵਾਪਸ ਡਿਵੈਲਪ ਹੋਏ, ਉਹਨਾਂ ਬਾਰਿਆਂ 'ਚ ਉਹਨੂੰ ਪੜ੍ਹਨਾ, ਉਹ ਪੂਰੀ ਗਰੋਥ ਵੇਖਣਾ, ਲਰਨਿੰਗ, ਇਟਸ ਆਲ ਅਬਾਊਟ ਲਰਨਿੰਗ ਐਂਡ ਅਨਲਰਨਿੰਗ। ਤੇ ਮੈਂ ਹਲੇ ਅਨਲਰਨਿੰਗ ਦੇ ਫੇਜ਼ ਹੈਗਾ, ਆਮ ਟ੍ਰਾਈਂਗ ਟੂ ਲਰਨ ਅ ਲੋਟ। ਪੰਜਾਬੀ ਬੋਲਣਾ, ਤੁਹਾਡੇ ਨਾਲ ਗੱਲ ਕਰ ਰਹੇ ਅੱਛਾ ਲੱਗ ਰਿਹਾ ਹੈ। ਤੇ ਇਹੀ ਇੱਕ ਸਟਾਰਟ ਹੈਗਾ for the research. But while researching, I get to see a lot of different aspects of Lahore which were not shared on the mainstream media. It was not there. ਲੋਕੀ ਉਹਦੇ ਬਾਰੇ ਗੱਲ ਨਹੀਂ ਕਰਦੇ, ਉਹਦੇ ਬਾਰੇ ਲਿਟਰੇਚਰ ਬਹੁਤ ਘੱਟ ਹੈਗਾ ਹੈ, ਇੱਕ ਸਟੀਰੀਓਟਾਈਪ ਬਣੀ ਹੋਈ ਹੈ ਤੇ ਉਹ ਬੜੀ ਜ਼ਰੂਰੀ ਹੈਗੀ ਹੈ ਤੋੜਨ ਵਾਸਤੇ। ਤੁਸੀਂ ਹੁਣ ਇੱਕ ਗੱਲ ਸ਼ੇਅਰ ਕੀਤੀ ਸੀਗੀ ਕਿ ਬਹੁਤ ਜਿਹੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਲਾਹੌਰ ਦੇ ਵਿੱਚ, ਲਾਹੌਰ ਦੀ ਹਿਸਟਰੀ ਵਿੱਚ, ਉਹ ਪਬਲਿਕ 'ਚ ਨਹੀਂ ਆਈਆਂ, ਉਹ ਡਾਕੂਮੈਂਟ ਨਹੀਂ ਹੋਈਆਂ। ਕਿਹੋ ਜਿਹੇ ਫੈਕਟਸ ਤੁਸੀਂ ਰਿਸਰਚ ਕੀਤੇ, ਕਿਹੋ ਜਿਹੀਆਂ ਫੈਕਟਸ ਤੁਹਾਡੇ ਅੱਗੇ ਆਈਆਂ? ਵੇਖੋ ਜੀ, ਡਾਕੂਮੈਂਟ ਤੇ ਬਹੁਤ ਕੁਝ ਹੋਇਆ ਹੈ, ਲੇਕਿਨ ਜਿਹੜੀ ਡਾਕੂਮੈਂਟੇਸ਼ਨ ਹੈਗੀ ਹੈ ਨਾ, ਉਹ ਸਾਹਮਣੇ ਨਹੀਂ ਆਈ। ਜਾਂ ਤੇ ਉਹਨਾਂ ਦਾ ਐਕਸੈਸ ਬਹੁਤ ਲਿਮਿਟਿਡ ਰਿਹਾ ਹੈ, ਜਾਂ ਕਲੋਨੀਅਲ ਟਾਈਮ ਦੇ ਵਿੱਚ ਅੰਗਰੇਜ਼ਾਂ ਨੇ ਉਹਨਾਂ ਨੂੰ ਰਿਜ਼ਰਵ ਕਰ ਦਿੱਤਾ, ਜਾਂ ਉਹਨਾਂ ਨੂੰ ਸੇਵ ਨਹੀਂ ਕੀਤਾ ਗਿਆ। ਇੱਥੇ ਆਂਦੀ ਡਿਜੀਟਲ ਆਰਕਾਈਵਿੰਗ, ਤੇ ਸਾਨੂੰ ਬਹੁਤ ਜ਼ਰੂਰਤ ਹੈਗੀ ਹੈ ਆਪਣੀ ਪੁਰਾਣੀ ਤਾਰੀਖ ਨੂੰ ਡਿਜੀਟਲ ਕਰਕੇ ਉਹਨਾਂ ਨੂੰ ਨਵੀਂ ਨਸਲ ਨੂੰ ਪੜ੍ਹਾਉਣ ਦੀ ਤੇ ਅਵੇਅਰ ਕਰਨ ਦੀ। ਤੇ ਜੀ ਬਹੁਤ ਬਹੁਤ ਚੀਜ਼ਾਂ ਆਈਆਂ, ਜਿਵੇਂ ਲਾਹੌਰ ਦੀ ਤਾਰੀਖ ਬਹੁਤ ਬਹੁਤ ਸਾਲ ਪੁਰਾਣੀ ਹੈਗੀ ਹੈ। ਇੱਕ ਤੇ ਇਹਦਾ ਜਿਹੜਾ ਜ਼ਿਕਰ ਆਂਦਾ ਹੈ, ਇਹਦਾ ਜਿਹੜਾ ਮੈਂਸ਼ਨ ਆਂਦਾ ਹੈ, ਉਹ ਸ਼ੌਨਜ਼ੌਨ ਇੱਕ ਚਾਈਨੀਜ਼ ਇੱਕ ਟਰੈਵਲਰ ਹੈਗਾ ਹੈ, ਉਹਦੀ ਡਾਇਰੀ, ਉਹਦੇ ਜਰਨਲਸ ਤੋਂ ਆਂਦਾ ਹੈ ਕਿ ਉਹ ਇੱਕ ਜਗ੍ਹਾ ਰੁਕਿਆ, ਐਂਡ ਇਟਸ maybe before BC, the BCE, ਜਿਹੜੇ before common era ਦੇ travels ਦੇ ਵਿੱਚ ਆਂਦਾ ਹੈ। ਜਿਹੜਾ ਇਹਦਾ ਰਿਕਾਰਡਡ ਆਂਦਾ ਗਜ਼ਨਵੀ ਪੀਰੀਅਡ ਤੋਂ ਬਾਅਦ ਲਾਹੌਰ ਦਾ ਇੱਕ ਜਿਹੜਾ ਪ੍ਰੋਪਰ ਡਾਕੂਮੈਂਟੇਸ਼ਨ ਸਟਾਰਟ ਹੋ ਜਾਂਦੀ ਹੈ, ਐਂਡ ਦੈਨ ਉਦੋਂ ਬਾਅਦ ਡਿਫਰੈਂਟ ਟਾਈਮ ਜ਼ੋਨਸ ਆਉਂਦੇ ਨੇ, ਤੇ ਉਦੋਂ ਬਾਅਦ ਮੁਗਲ ਤੱਕ, ਐਂਡ ਦੈਨ ਸਿੱਖ ਐਮਪਾਇਰ, ਐਂਡ ਦੈਨ ਕਲੋਨੀ ਜਿਹੜਾ ਸਾਡੇ ਸਾਹਮਣੇ ਹੈਗਾ ਹੈ। ਬਟ ਜਿਹੜੀ ਮਜ਼ੇ ਦੀ ਗੱਲ ਮੈਨੂੰ ਲੱਗੀ, ਉਹ ਇਹ ਲੱਗੀ ਕਿ ਲਾਹੌਰ ਦਾ ਜਿਹੜਾ ਨਾਂ ਹੈਗਾ ਹੈ, ਉਹ ਲਾਹੌਰ ਦਾ ਨਾਂ ਲਾਹੂ ਤੇ ਕਸੂ, ਦੋ ਜਿਹੜੇ ਜੁੜਵੇਂ ਸਨ ਸ਼੍ਰੀ ਰਾਮਚੰਦਰ ਦੇ from Ramayan. It's named on Lahore is named on Lahu. ਜਿਹੜਾ ਇੱਧਰ ਆਇਆ, because the Mata Sita, she was living in exile and the twins were born. So one of the twins ਜਿਹੜਾ ਉਹਨਾਂ ਨੂੰ ਸ਼ਹਿਰ ਮਿਲੇ, ਕਸੂਰ ਆਬਾਦ ਹੋਇਆ, ਕੁਸ਼ਾ ਵੀ ਕਹਿੰਦੇ ਨੇ ਤੇ ਕਸੂ ਵੀ ਕਹਿੰਦੇ ਨੇ, ਕਸੂਰ ਉਧਰ ਉਹਨਾਂ ਦੇ ਨਾਂ ਤੇ ਲਾਹੌਰ ਇਹਦਾ ਪੁਰਾਣਾ ਨਾਂ ਲੋਵਾਪੁਰੀ ਵੀ ਕਹਿੰਦੇ ਨੇ, ਲੋਹਾਵਰ ਵੀ ਕਹਿੰਦੇ ਨੇ। ਇਹਦਾ ਮਤਲਬ ਹੈ the bound of the hill of, or the castle, or the palace, the fort of law, law ਦਾ ਕਿਲਾ। ਉਹ ਕਿਲਾ ਅੱਜ ਵੀ ਹੈਗਾ, ਉਹੀ ਕਿਲਾ ਪਹਿਲੇ ਮਿੱਟੀ ਦਾ ਸੀਗਾ। it was a sand made kind of fort, and then ਉਦੋਂ ਬਾਅਦ, but it's all mythological, obviously it has connections with the religious entities, deities, of course। ਉਹੀ ਕਿਲਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਰਹੇ ਇੰਨੇ ਸਾਲ, ਉਹੀ ਕਿਲਾ ਜਿੱਥੇ ਲੜਾਈਆਂ ਹੋਈਆਂ ਅੰਗਰੇਜ਼ਾਂ ਨਾਲ ਸਿੱਖਾਂ ਦੀਆਂ, ਉਹੀ ਕਿਲਾ ਜਿੱਥੇ ਮੁਗਲ ਆ ਕੇ ਰਹੇ, ਦ ਲਾਹੌਰ ਫੋਰਟ। ਉੱਧਰ ਅੱਜ ਵੀ ਕਿਹਾ ਜਾਂਦਾ ਹੈ ਕਿ ਜੀ ਲੋ ਦਾ ਟੈਂਪਲ ਜਾਂ ਲੋ ਦੀ ਸਮਾਧ ਹੈਗੀ ਹੈ ਅੰਦਰ ਜਾ ਕੇ, ਵਿੱਚ ਜਿਹੜਾ ਸ਼ਾਹੀ ਵਰਚੀ ਖਾਨਾ ਹੈ, ਐਂਡ ਇਟਸ ਸਟਿਲ ਦੇयर। ਤਾਂ ਬੜੀ ਅਜੀਬ ਜੀ ਗੱਲ ਲੱਗੀ ਮੈਨੂੰ ਕਿ ਇਟਸ ਅ ਸ਼ੇਅਰਡ ਹਿਸਟਰੀ। ਇਹ ਨਹੀਂ ਅਸੀਂ ਕਹਿ ਸਕਦੇ ਪੰਜਾਬ ਹੈਗਾ, ਇਹ ਪਾਕਿਸਤਾਨ ਹੈਗਾ। it's a part of ਇੱਕ ਤੁਹਾਡੀ ਤੇ ਮੇਰੀ ਹਿਸਟਰੀ, ਸਾਡਾ ਬਲੱਡ ਲਾਈਨ, ਬਿਕੋਜ਼ ਵੀ ਆਰ ਦ ਪੀਪਲ ਆਫ ਇੰਡਸ ਦੀ ਵਜ੍ਹਾ ਨਾਲ ਅਸੀਂ ਇੰਡਿਕ ਪੀਪਲ ਆ ਜਾਂ ਇੰਡੀਅਨ ਪੀਪਲ ਆ। ਸਿੰਧੂ ਦਰਿਆ ਜਿਹਨੂੰ ਕਿਹਾ ਜਾਂਦਾ ਹੈ, ਤੇ ਅਸੀਂ ਸਿੰਧੂ ਕਹਿਲਾਏ, ਤੇ ਸਿੰਧੂ ਚੇਂਜ ਹੋ ਕੇ ਬਾਅਦ ਹਿੰਦੂ ਹੋਇਆ। ਇਟ ਹੈਜ਼ ਮੋਰ ਰੂਟਸ ਟੂਵਰਡਸ ਦ origin than the religion ਸਾਰਿਆਂ ਦਾ ਡਿਫਰੈਂਟ ਹੀ ਰਿਹਾ। ਮੋਰੀਅਨ ਡਾਇਨੈਸਟੀ ਆਈ, ਉਹ ਬੁੱਧਿਜ਼ਮ ਆਇਆ, ਫਿਰ ਇਸਲਾਮ ਆਇਆ, ਇਨਵੇਡਰਸ ਆਏ, ਉਹ ਫੈਲਦਾ ਗਿਆ, ਹਿੰਦੂਇਜ਼ਮ, ਜੈਨਿਜ਼ਮ, ਪਾਰਸੀਜ਼ ਆਏ, ਐਂਡ ਸਿੱਖਿਜ਼ਮ ਆਇਆ। ਤਾਂ ਇਸ ਕਰਕੇ ਲਾਹੌਰ ਨੇ ਉਹ ਸਭ ਵੇਖਿਆ ਹੈ। ਇਟ ਵਾਜ਼ ਇਨ ਦ ਗੇਟਵੇ ਇਨ ਅ ਵੇ। ਪਿਸ਼ਾਵਰ ਤੋਂ ਬਾਅਦ ਪੰਜਾਬ ਵਿੱਚ ਲਾਹੌਰ ਵਾਜ਼ ਕੈਪੀਟਲ, ਲਾਹੌਰ empire, ਲਾਹੌਰ ਵਾਜ਼ ਅ ਸੀਟ, ਲਾਹੌਰ ਵਾਜ਼ ਅ throne।
ਜਿਹੜਾ ਵੀ ਇਨਵੇਡਰ ਵੀ ਆਇਆ ਤੇ ਜਿਹੜਾ ਬਾਦਸ਼ਾਹ ਵੀ ਆਇਆ, ਉਹਦੀ ਤੁਸੀਂ ਕਹੋ ਮਹਿਬੂਬਾ ਰਹੀ ਹੈ ਲਾਹੌਰ, ਉਹਨੇ ਲਾਹੌਰ ਜ਼ਰੂਰ ਫਤਹ ਕਰਨਾ ਹੈ ਜਾਂ ਰਹਿਣਾ ਹੈ। ਇਹਦੇ 'ਚ ਇੱਕ ਚਾਮ ਕਹਿ ਲਓ ਤੁਸੀਂ, ਇੱਕ ਮੁਹੱਬਤ ਕਹਿ ਲਓ, ਕੁਛ ਵੀ ਕਹਿ ਲਓ, ਬਟ ਲਾਹੌਰ ਹੈਜ਼ ਦਿਸ ਐਸੈਂਸ ਜਿਹੜਾ ਇੱਥੇ ਆਂਦਾ ਵੀ ਕਹਿੰਦੇ ਨਾ ਲੈਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਨਹੀਂ। ਇਟ ਹੈਜ਼ ਅ ਵੈਰੀ ਫੇਮਸ ਪੰਜਾਬੀ ਟ੍ਰੈਡੀਸ਼ਨ। ਤੇ ਦੂਜੀ ਇੱਕ ਹੋਰ ਵੀ ਹੈਗੀ ਹੈ, ਜੋ ਸੁਖ ਛੱਜੂ ਦੇ ਚੁਬਾਰੇ ਉਹ ਨਾ ਬਲਖ ਨਾ ਬੁਖਾਰੇ। ਛੱਜੂ ਭਗਤ ਬੜਾ ਮਸ਼ਹੂਰ ਇੱਕ ਸਾਧੂ ਵੀ ਸਨ, ਉਹ ਇੱਥੇ ਰਹਿੰਦੇ ਸਨ, ਸੰਨਿਆਸ ਕਰਦੇ ਸਨ, ਉਹਨਾਂ ਚੁਬਾਰਾ ਵੀ ਹੈਗਾ, ਆਈ ਹੈਵ ਡਾਕੂਮੈਂਟਡ that as well। ਤੇ ਇਹ ਦੋ ਮੁਹਾਵਰੇ, ਦੋ proverbs, they're very famous, ਇਹ ਬੋਲੇ ਜਾਂਦੇ ਨੇ ਅੱਜ ਵੀ ਲਾਹੌਰ ਦੇ ਕਰਕੇ। ਤੇ ਲਾਹੌਰ ਵੀ ਇੱਕ ਮੁਹੱਬਤ ਹੈਗੀ ਹੈ, ਜਿਹੜੇ ਲੋਕੀ ਇਧਰੋਂ ਗਏ ਨੇ they still miss ਲਾਹੌਰ। This is amazing। No, ਮੈਂ ਸੁਣਿਆ ਸੀਗਾ ਬਹੁਤ ਵਾਰ ਸੁਣਿਆ ਜਿਹੜੇ ਛੱਜੂ ਦੇ ਬਹਾਰ ਕੀ ਸੀ that one right the ਜੋ ਛੱਜੂ ਸੁਖ, ਦੇ yeah, ਜੋ ਸੁਖ ਛੱਜੂ ਦੇ ਚੁਬਾਰੇ ਉਹਨਾਂ ਬਲਖ ਨਾ ਬੁਖਾਰੇ। So Balkh and Bukhare, they are the cities back in the day. I think Bactria is the ਬਲਖ ਨਾ name. I'm not ਬੁਖਾਰੇ sure. that's just amazing। Yeah, yeah. ਤੁਸੀਂ ਸਹੀ ਗੱਲ ਕਹੀ ਹੈ ਕਿ ਤੁਹਾਡਾ ਮੁਲਕ ਤੇ ਸਾਡਾ ਮੁਲਕ ਇੱਕੋ ਹੀ ਹੈਗਾ, ਸਾਡੇ ਦੋਵਾਂ ਦੀ ਹਿਸਟਰੀ ਇੱਕੋ ਹੀ ਹੈਗੀ ਆ। ਅਤੇ ਅਸੀਂ ਹਿਸਟਰੀ ਦੇ ਟਾਈਮ ਤੋਂ ਸ਼ੁਰੂ ਕਰਦੇ ਹਾਂ ਅਤੇ ਗੱਲ ਕਰਦੇ ਹਾਂ ਕਿ ਪਾਕਿਸਤਾਨ ਦਾ ਕਿੰਨਾ ਕੁ ਹੱਥ ਹੈਗਾ ਇਨ ਸਿੱਖ ਹਿਸਟਰੀ। ਅਸੀਂ ਟਾਈਮਲਾਈਨ ਤੋਂ ਸ਼ੁਰੂ ਕਰਦੇ ਹਾਂ ਗੁਰੂ ਨਾਨਕ ਦੇਵ ਜੀ ਤੋਂ। ਉਹਨਾਂ ਦੇ ਦੌਰ 'ਤੇ ਕੀ ਚੇਂਜਿਸ ਆਏ ਪਾਕਿਸਤਾਨ ਵਿੱਚ, ਸਪੈਸ਼ਲੀ ਲਾਹੌਰ ਵਿੱਚ, ਕਿੰਨਾ ਕੁ ਉਹਨਾਂ ਨੇ ਇੰਪੈਕਟ ਦਿੱਤਾ ਲਾਹੌਰ ਦੀ ਹਿਸਟਰੀ ਦੇ ਵਿੱਚ, ਪਾਕਿਸਤਾਨ ਦੀ ਹਿਸਟਰੀ ਵਿੱਚ। ਅਸੀਂ ਜਦੋਂ ਵੀ ਸਿੱਖੀਜ਼ਮ ਦੀ ਗੱਲ ਕਰਾਂਗੇ ਤੇ ਲਾਹੌਰ ਦਾ ਜ਼ਿਕਰ ਵਿੱਚ ਨਾ ਹੋਵੇ ਉਹ ਹੋ ਹੀ ਨਹੀਂ ਸਕੇਗਾ, ਕਿਉਂਕਿ ਲਾਹੌਰ ਇਜ਼ ਅਗੇਨ ਦਾ ਹਬ ਆਫ ਸਿੱਖੀ। ਜਿਹੜੀਆਂ ਵੀ ਚੀਜ਼ਾਂ ਹੋਈਆਂ ਨੇ ਔਰ ਜਿਸ ਤਰ੍ਹਾਂ ਦਾ ਸਿੱਖੀਜ਼ਮ ਅੱਜ ਤੁਸੀਂ ਫੋਲੋ ਕਰਦੇ ਹੋ, ਉਹਦੇ ਵਿੱਚ ਲਾਹੌਰ ਇੰਝ ਹੈਗਾ ਹੈ ਜਿਵੇਂ ਤੁਸੀਂ ਕਹਿ ਸਕਦੇ ਹੋ ਯਰੂਸ਼ਲਮ ਹੈਗਾ ਹੈ ਫॉर ਜੂਡਿਜ਼ਮ ਔਰ ਜਿਹੜੇ ਮੁਬਾਰਕ ਸ਼ਹਿਰ ਹੁੰਦੇ ਨੇ ਇਸਲਾਮ ਦੇ ਕਰਕੇ। ਠੀਕ ਹੈ, ਮੈਂ ਕੰਪੈਰੀਜ਼ਨ ਨਹੀਂ ਕਰ ਰਿਹਾ, ਬਟ ਦ ਥਿੰਗ ਇਜ਼ ਕਿ it has a very holy significance in this city। ਜੀ ਲਾਹੌਰ ਦੇ ਗਿਰਦੋ ਨਵਾਹ ਦੇ ਜਿਹੜੇ ਇਲਾਕੇ ਨੇ, ਜਿਵੇਂ ਪਿੰਡ ਨੇ, ਗੁਰੂ ਨਾਨਕ ਦੇਵ ਜੀ, ਬਾਬਾ ਨਾਨਕ ਦੇਵ ਜੀ ਦਾ ਜਿਹੜਾ ਜਨਮ ਹੋਇਆ ਸੀ ਉਹ ਨਨਕਾਣਾ ਸਾਹਿਬ ਹੋਇਆ ਸੀ, ਜਿਹੜਾ ਲਾਹੌਰ ਤੋਂ ਥੋੜਾ ਜਿਹਾ ਦੂਰ ਹੈਗਾ। ਇਟਸ ਨਾਟ ਅਰਾਊਂਡ ਲਾਹੌਰ, ਬਟ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਦਾ ਟਾਈਮ ਹੋਇਆ ਉਹ ਬੰਦਾ ਹੈ 1469। ਹੁਣ ਸਾਨੂੰ ਸਮਝਣ ਦੀ ਹੈਗੀ ਹੈ ਜ਼ਰੂਰਤ ਕਿ ਉਹ ਜਿਹੜਾ ਟਾਈਮ ਸੀ ਉਹ ਟਾਈਮ ਸੀ ਜਦੋਂ ਬਾਬਰ ਜਿਹੜਾ ਸੀਗਾ, ਮੁਗਲ ਬਾਦਸ਼ਾਹ ਬਾਬਰ, ਉਹ ਉਹਨਾਂ ਦੀ ਲੜਾਈਆਂ ਹੋ ਰਹੀਆਂ ਸਨ ਇੱਧਰ ਲੋਧੀ ਡਾਇਨੈਸਟੀ ਨਾਲ। So while growing up, he's seen lots and lots of wars and bloodshed and invaders coming and going in. It was not a really nice kind of ਜਿਹੜਾ ਸਾਡਾ ਇੱਕ privilege time ਹੁੰਦਾ ਹੈ। He's seen a lot of wars and stuff like that। ਉਸ ਕਰਕੇ ਮੈਂ ਪੜ੍ਹਦਾ ਪਿਆ ਸੀ ਤੇ ਉਹਨਾਂ ਨੇ ਲਿਖੀ ਸੀ ਇੱਕ ਬਾਬਰ ਬਾਣੀ। तो बाबर वाणी is a part of it's अगर उसका उधर तुझसे ये तर्जुमा या मतलब ट्रांसलेशन करो, it means the sway of Babur। So it's a part of four hymns देवी, and it's still a part in Guru Granth Sahib ਦਾ ਵੀ ਉਹ ਹਿੱਸਾ ਹੈਗਾ ਅੱਜ ਵੀ। ਅੰਗ ਹੈਗਾ 1412, ਜਿਹਦੇ ਚ ਗੁਰੂ ਨਾਨਕ ਦੇਵ ਜੀ ਕਹਿ ਰਹੇ ਨੇ, ਮੈਂ ਤਰਜਮਾ ਦੱਸਾਂਗਾ, ਮੈਂ ਪੰਜਾਬੀ is not that good। The city of Lahore suffered terrible destruction for 4 hours। So it means ਕਿ ਉਹ ਉਸ destruction ਨੂੰ ਵੇਖ ਰਹੇ ਨੇ ਔਰ ਉਹ ਪੀਸ ਦਾ ਪੈਗਾਮ, ਉਹਨਾਂ ਦੀ ਜਿਹੜੀ ਮੁਹੱਬਤ ਆਈ, ਜਿਹੜਾ ਉਹਨਾਂ ਨੇ ਪੀਸ ਪ੍ਰੀਚ ਕੀਤਾ, ਉਹ ਉਸ ਕਰਕੇ ਸੀ ਕਿ ਉਹਦਾ ਦੀ ਬੈਕਡ੍ਰੌਪ ਵਿੱਚ ਬਹੁਤ ਜ਼ਿਆਦਾ ਜੰਗਾਂ ਤੇ ਇਨਵੇਜਨ ਤੇ ਸਕਸੈਸ਼ਨ ਦੀ ਵਾਰ ਲੱਗਦੀ ਪਈ ਸੀ। ਤੇ ਜਿਹੜੀ ਵੀ ਹੈ ਅਸੀਂ ਹਿਸਟਰੀ ਵੇਖਦੇ ਹਾਂ ਬਾਬਾ ਜੀ ਦੇ ਕਰਕੇ, ਉਹ ਉਹਨਾਂ ਦੇ ਜਿਹੜੇ ਜਨਮ ਸਖੀ ਸਨ, ਜਨਮ ਸਖੀ ਇਜ਼ ਬੇਸਿਕਲੀ somebody who is really close to ਬਾਬਾ ਗੁਰੂ ਨਾਨਕ ਦੇਵ ਜੀ, ਜਿਹੜੇ ਨੇ ਉਹਨਾਂ ਦੀ ਬਾਇਓਗ੍ਰਾਫੀ ਲਿਖੀ। ਉਹ ਸੀ ਭਾਈ ਮਰਦਾਨਾ, ਜੋ ਕਿ ਮੁਸਲਿਮ ਸੀਗੇ। ਤੇ ਸਾਨੂੰ ਇਹ ਵੀ ਸਮਝਣ ਦੀ ਲੋੜ ਹੈਗੀ ਕਿਉਂਕਿ ਉਹ ਪਹਿਲੇ ਸਾਡੇ ਗੁਰੂ ਸਨ ਸਿੱਖੀ ਦੇ, ਤੇ ਉਸ ਟਾਈਮ ਤੇ ਸਿੱਖੀਜ਼ਮ ਉਂਝ ਡਿਵੈਲਪ ਨਹੀਂ ਸੀਗਾ, ਉਹਨਾਂ ਦੀ ਹਲੇ ਸੋਚ, ਕੁਐਸਚਨਿੰਗ, ਰੀਜ਼ਨਿੰਗ ਦਿਮਾਗ ਵਿੱਚ ਆ ਰਹੀ ਸੀ। So they both used to sit together on a tibba and they used to sing songs। And ਜਿੱਥੇ ਜਿੱਥੇ ਉਹ ਗਏ ਬੈਠੇ, ਉਹਨਾਂ ਉਹਦੀ ਜਗ੍ਹਾ ਉਹ ਸਾਰੇ ਲਾਹੌਰ ਦੇ ਆਲੇ ਦੁਆਲੇ ਦੇ ਪਿੰਡ ਸਨ। ਅੱਜ ਉਹ ਲਾਹੌਰ ਦੇ ਅੰਦਰ ਹੀ ਹੈਗੇ ਨੇ। ਵੈਸੇ ਉਹ ਉਸ ਦੌਰ ਦੇ ਲਾਹੌਰ ਕੋ ਸਿਟੀ ਇਜ਼ ਐਕਸਪੈਂਡਿੰਗ ਇਸ ਵਰਲਡ, ਤੇ ਉਸ ਦੌਰ ਦੇ ਲਾਹੌਰ ਤੇ ਅੰਮ੍ਰਿਤਸਰ ਦੇ
ਵਿੱਚ ਉਹ ਪਿੰਡ ਹੁੰਦੇ ਸਨ ਜਿਹਦੇ 'ਚ ਉਹ ਬਹਿ ਕੇ ਸੋਚਣ ਦੇ ਗਾਣੇ ਗਾਉਂਦੇ ਸਨ, ਗੀਤ ਗਾਉਂਦੇ ਸਨ, ਕਿੱਕਰ ਥੱਲੇ ਬਹਿ ਕੇ। ਤੇ ਭਾਈ ਮਰਦਾਨਾ ਤੇ ਬਾਬਾ ਜੀ ਗੁਰੂ ਨਾਨਕ ਦੇਵ ਜੀ ਦਾ ਬੜਾ ਇੱਕ ਸਾਥ ਸੀ, ਬੜਾ ਇੱਕ ਸੰਗ ਸੀ। ਦੋਨੋਂ ਮਿਲ ਕੇ ਤੇ ਅੱਜ they have a very I've been to I'm lucky enough to find these tracks of Baba Guru Nanak Dev Ji. I used to go there and sit um, ਸੋਚਣ ਲਈ ਕਿ ਬਾਬਾ ਜੀ ਵੀ ਇੱਥੇ ਆਏ ਸਨ। So Lahore is lucky enough to have ਪਹਿਲੀ ਪਾਤਸ਼ਾਹੀ ਦੇ ਗੁਰਦੁਆਰੇ। Those who don't understand ਪਹਿਲੀ ਪਾਤਸ਼ਾਹੀ for them, ਜਿਹੜੇ ਗੁਰੂ ਪਹਿਲੇ ਅਗਰ ਆਉਂਦੇ ਨੇ ਤੇ ਉਹਨਾਂ ਦੀ ਨਿਸਬਤ ਨਾਲ ਉਹ ਗੁਰਦੁਆਰਾ ਪਹਿਲੀ ਪਾਤਸ਼ਾਹੀ ਕਹਿਲਾਉਂਦਾ ਹੈ। ਅਗਰ ਛਠੇ ਗੁਰੂ ਆਉਂਦੇ ਨੇ ਤੇ ਉਹ ਛठी ਪਾਤਸ਼ਾਹੀ, ਛੇਵੀਂ ਪਾਤਸ਼ਾਹੀ ਕਹਿਲਾਇਆ ਜਾਏਗਾ। ਤੇ ਉਸ ਕਰਕੇ ਰੋੜੀ ਸਾਹਿਬ ਵੀ ਇੱਕ ਜਗ੍ਹਾ ਹੈਗੀ ਹੈ। ਸੈਡਲੀ ਉਹ ਜਗ੍ਹਾ ਬਾਰਿਸ਼ਾਂ ਦੀ ਵਜ੍ਹਾ ਨਾਲ, ਕਲਾਈਮੇਟ ਚੇਂਜ ਦੀ ਵਜ੍ਹਾ ਨਾਲ ਉਹਦਾ ਇੱਕ ਹਿੱਸਾ ਗਿਰ ਗਿਆ। ਬਟ ਆਲ ਆਫ these gurdwaras are not active. They are just deserted in a nowhere land because they were between on ਜਿਹੜੀ ਰੈਡ ਕਲਿਫ ਲਾਈਨ ਵੀ ਵੱਜੀ ਸੀ ਪਾਕਿਸਤਾਨ ਇੰਡੀਆ ਦੇ ਬਟਵਾਰੇ ਦੀ, ਉਹ ਲਾਈਨ ਦੇ ਉੱਤੇ ਗੁਰਦੁਆਰੇ ਨੇ। So they've seen lots of war and they're not they're still standing there, and I hope ਕਿ ਇਹਨਾਂ ਨੂੰ ਵੀ ਇੱਕ ਪੂਰਾ ਜਿਹੜਾ ਸਿੱਖ ਯਾਤਰੀਆਂ ਦਾ ਪੂਰਾ ਇੱਕ ਸਫ਼ਰ ਆਉਂਦਾ ਹੈ ਉਹਦੇ ਚ ਐਡ ਕੀਤਾ ਜਾਏ। ਇਹਦੇ ਆਉਂਦੇ ਵੀ ਨੇ। ਬਟ ਦ ਥਿੰਗ ਇਜ਼ ਦੇ ਪਹਿਲੀ ਪਾਤਸ਼ਾਹੀ ਦੇ ਜਿਹੜੇ ਗੁਰਦੁਆਰੇ ਨੇ ਉਹ ਬਹੁਤ ਘੱਟ ਵੇਖਣ ਨੂੰ ਮਿਲਦੇ ਨੇ। ਐਂਡ 3 ਤੋਂ 4 ਮੈਂ ਵੇਖੇ ਨੇ ਲਾਹੌਰ ਦੇ ਕਰੀਬ। ਇੱਕ ਹੋਰ ਸੀ, ਉਹ ਬਹੁਤ ਫੇਮਸ ਹੈਗਾ ਹੈ, ਉਹਦਾ ਨਾਂ ਹੈਗਾ ਹੈ, ਉਹ ਵੀ ਪਹਿਲੀ ਪਾਤਸ਼ਾਹੀ ਦਾ ਗੁਰਦੁਆਰਾ ਹੈ, ਮਾਨਕ। ਮਾਨਕ ਇੱਕ ਪਿੰਡ ਹੁੰਦਾ ਸੀ। ਕਹਿੰਦੇ ਨੇ ਜਦੋਂ ਬਾਬਾ ਗੁਰੂ ਨਾਨਕ ਦੇਵ ਜੀ ਮਾਂਗੇ ਦੀ ਸਾਈਡ ਤੋਂ ਆ ਕੇ ਬੈਠੇ ਸੀ, ਆ ਕੇ ਉਹਨਾਂ ਨੇ ਰੈਸਟ ਕਰਨਾ ਸੀ, ਤਾਂ ਇੱਕ ਪਿੰਡ ਹੈਗਾ 45 ਕਿਲੋਮੀਟਰ ਦੂਰ ਲਾਹੌਰ ਦੇ ਨੇੜੇ ਰਾਈਵਿੰਡ ਇੱਕ ਜਗ੍ਹਾ ਹੈਗੀ। ਅੱਜ ਉਹ ਲਾਹੌਰ ਦੇ ਵਿੱਚ ਹੀ, ਜਿਹੜੇ ਲੋਕੀ ਸੁਣ ਰਹੇ ਨੇ ਉਹ ਰਿਲੇਟ ਕਰ ਸਕਣਗੇ ਲਾਹੌਰ ਦੇ। ਤੇ ਰਾਈਵਿੰਡ ਦੇ ਕੋਲ ਇੱਕ ਪਿੰਡ ਹੈਗਾ ਹੈ, ਉਹਦਾ ਨਾਂ ਹੈਗਾ ਪਾਜੀਆਨ। ਪਾਜੀ ਲਿਟਰਲੀ ਮੀਨ, ਜਿਹੜਾ ਵਰਡ ਪਾਜੀ ਹੈਗਾ ਪੰਜਾਬੀ ਦਾ ਮਤਲਬ ਹੀ ਹੁੰਦਾ ਹੈ ਕਿ ਇੱਕ ਤੇ ਪਾਜੀ ਹੁੰਦਾ ਬ੍ਰਦਰ, ਬਟ ਇਟਸ ਆਲਸੋ ਮੀਨ ਕਿ ਮੀਨ ਸਪਿਰਿਟਡ, ਜਿਹੜਾ ਬੰਦਾ ਸਹੀ ਨਾ ਹੋਵੇ। Because when Guru Nanak Dev Ji, when he went there, he was tired. ਤੇ ਸ਼ੁਰੂ ਚ ਉਹਨਾਂ ਨੇ ਪਾਜੀਆਂ ਨੇ ਵੈਲਕਮ ਤੇ ਕੀਤਾ, ਬਾਅਦ 'ਚ ਉਹਨਾਂ ਦਾ ਥੋੜਾ ਜਿਹਾ ਮਜ਼ਾਕ ਜਿਹਾ ਉਡਾਇਆ, ਉਹਨਾਂ ਨੂੰ ਪਸੰਦ ਨਹੀਂ ਆਇਆ ਤੇ ਉਹ ਉੱਠ ਕੇ ਉਹ ਸਾਹਮਣੇ ਆ ਗਏ। ਐਂਡ obviously he cursed that village। ਤੇ ਜਿੱਥੇ ਉਹ ਆ ਕੇ ਬੈਠੇ ਉਸ ਜਗ੍ਹਾ ਦਾ ਨਾਮ ਮਾਨਕ ਹੋਇਆ। ਤੇ ਅੱਜ ਉੱਥੇ ਵੀ ਇੱਕ ਗੁਰਦੁਆਰਾ ਹੈਗਾ ਹੈ। ਤੇ ਬਹੁਤ ਬੜੇ ਸਾਲਾਂ ਤੱਕ ਜਿਹੜਾ ਉਦਾਸੀ ਸਾਧੂ ਹੁੰਦੇ ਨੇ ਉਹ ਉੱਥੇ ਆ ਕੇ ਬਹਿੰਦੇ ਸਨ, ਉਹ ਗੱਲ ਕਰਦੇ ਸਨ। ਸੈਡਲੀ ਅਗੇਨ ਉਹ ਵੀ ਇੱਕ ਪ੍ਰਾਈਵੇਟ ਹਾਊਸਿੰਗ ਸਕੀਮ ਦਾ ਅੱਜ ਹਿੱਸਾ ਬਣ ਗਿਆ ਹੈ। ਤੇ ਆਲਸੋ ਮੈਂ ਇਸ ਪੋਡਕਾਸਟ ਦੇ ਜ਼ਰੀਏ ਇਹ ਵੀ ਆਵਾਜ਼ ਉਠਾਉਣਾ ਚਾਹੁੰਦਾ, ਜਿਹੜੇ ਵੀ ਸਾਡੇ ਲਾਹੌਰ ਚ ਐਟਲੀਸਟ ਗੁਰਦੁਆਰੇ ਹੈਗੇ ਨੇ ਉਹਨਾਂ ਦੇ ਉੱਤੇ ਵੀ ਨਜ਼ਰ ਕੀਤੀ ਜਾਵੇ, ਉਹਨਾਂ ਨੂੰ ਦੁਬਾਰਾ ਐਕਟਿਵ ਕੀਤਾ ਜਾਵੇ ਔਰ ਵਰਕਿੰਗ ਹਾਲਤ 'ਚ ਲਿਆਇਆ ਜਾਏ। ਜੋ ਵੀ ਫੰਡਸ ਹੈਗੇ ਨੇ ਜਿਸ ਤਰ੍ਹਾਂ ਵੀ ਹੈਗਾ ਕਰਕੇ, there is lots and lots of things to do to secure this is because this is our heritage, ਇਹ ਸਾਡਾ ਵਿਰਸਾ ਹੈਗਾ। ਖਾਸ ਤੌਰ ਤੇ ਸਾਰੇ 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 ਗੁਰਦੁਆਰੇ, ਲੇਕਿਨ ਖਾਸ ਤੌਰ ਤੇ ਪਹਿਲੀ ਪਾਤਸ਼ਾਹੀ ਤੇ ਗੁਰਦੁਆਰੇ ਜਿੱਧਰ ਬਾਬਾ ਗੁਰੂ ਅਰਜਨ ਦੇਵ ਜੀ ਆ ਕੇ, ਗੁਰੂ ਅਰਜਨ ਦੇਵ ਜੀ ਹੋ ਗਏ, ਗੁਰੂ ਨਾਨਕ ਦੇਵ ਜੀ ਹੋ ਗਏ, ਉਹ ਸਾਰੇ ਆ ਕੇ ਬਾਰੀ ਬਾਰੀ ਬੈਠੇ ਡਿਫਰੈਂਟ ਜਗ੍ਹਾ ਤੇ ਉਹ ਗੁਰਦੁਆਰੇ ਬੜੇ ਮੁਕੱਦਸ ਹੈਗੇ ਨੇ। ਤੇ ਲਾਹੌਰ ਇਜ਼ ਲੱਕੀ ਇਨਫ ਟੂ ਹੈਵ ਥੀਸ ਗੁਰਦੁਆਰਾਸ ਅਰਾਊਂਡ। ਐਂਡ ਹੋ ਸਕਦਾ ਇਹੀ ਵਜ੍ਹਾ ਹੋਵੇ ਕਿ ਲਾਹੌਰ ਅੱਜ ਵੀ ਕਲਚਰਲੀ ਇੰਨਾ ਰਿਚ ਹੈਗਾ ਹੈ ਕਿ ਕਿਉਂਕਿ ਉਹਦੇ ਕਹਿੰਦੇ ਨੇ ਬਾਬੇ ਦੀ ਮਿਹਰ ਹੈਗੀ ਹੈ ਲਾਹੌਰ ਤੇ। Maybe that is the reason. ਨਹੀਂ, ਐਬਸੋਲੂਟਲੀ। ਮੈਂ ਇੱਕ ਇਹ ਤਾਂ ਸੁਣਿਆ ਸੀਗਾ ਕਿ ਗੁਰੂ ਨਾਨਕ ਦੇਵ ਜੀ ਨਨਕਾਣਾ ਸਾਹਿਬ 'ਚ ਪੈਦਾ ਹੋਏ ਸੀ, ਬਟ ਮੈਨੂੰ ਇੰਨੀ ਕੁ ਰਿਚ ਹਿਸਟਰੀ ਹੈਗੀ ਉਹਨਾਂ ਦੀ ਸਥਾਪਨਾ ਦੀ, ਇਹ ਮੈਨੂੰ ਨਹੀਂ ਸੀ ਪਤਾ। ਸੋ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਕਿਹੜੇ ਇਵੈਂਟਸ ਆਏ ਜਿਨ੍ਹਾਂ ਨੇ ਹਿਸਟਰੀ ਕ੍ਰੀਏਟ ਕੀਤੀ ਲਾਹੌਰ ਦੇ ਵਿੱਚ? ਦੇਖੋ ਜੀ, ਸਾਡੇ ਸਾਰਿਆਂ ਨੂੰ ਪਤਾ ਹੈ ਕਿ ਸਿੱਖਾਂ ਦੀ, ਸਿੱਖ ਇੰਪਾਇਰ ਦੀ ਕਹਿ ਲਓ ਜਾਂ ਸਿੱਖ ਇੱਕ ਐਜ਼ ਅ ਕਮਿਊਨਿਟੀ ਦੀ ਮੁਗਲ ਇੰਪਾਇਰ ਨਾਲ ਬਹੁਤ ਸਾਰੀਆਂ ਜੰਗਾਂ ਹੋਈਆਂ ਨੇ। ਉਸ ਦੇ ਕਰਕੇ ਦੇ ਹੈਵ देयर ਓਨ ਡਿਫਰੈਂਸਿਸ ਬਿਕੋਜ਼ ਮੁਗਲਸ ਵਰ ਔਨ ਐਜ਼ ਦ ਹੁਕਮਰਾਨ ਸਨ ਉਸ ਦੌਰ ਵਿੱਚ। ਤੇ ਉਸ ਕਰਕੇ ਜਿਹੜਾ ਸਭ ਤੋਂ ਮਸ਼ਹੂਰ ਲਾਹੌਰ ਦਾ ਗੁਰਦੁਆਰਾ ਹੈਗਾ ਉਹ ਹੈਗਾ ਗੁਰਦੁਆਰਾ ਡੇਰਾ ਸਾਹਿਬ। ਇਹ ਦੋ ਵਜੂਹਾਤ ਨਾਲ, ਦੋ ਰੀਜ਼ਨਸ ਦੀ ਵਜ੍ਹਾ ਨਾਲ ਇਹ ਫੇਮਸ ਹੈਗਾ।
So one is because of ਸਾਡੇ ਪੰਜਵੇਂ ਗੁਰੂ ਅਰਜੁਨ ਦੇਵ ਜੀ, ਜਿਨ੍ਹਾਂ ਦੀ ਸ਼ਹਾਦਤ ਉੱਥੇ ਹੋਈ ਸੀ 1606 ਵਿੱਚ, 1606. It was the time of Mughal Emperor Jahangir. And ਦੂਜੀ ਜਿਹੜੀ ਮਸ਼ਹੂਰ ਹੈਗੀ ਹੈ ਇਹ ਜਗ੍ਹਾ ਇਸ ਕਰਕੇ ਹੈਗੀ ਕਿ ਇਟਸ ਆਲਸੋ ਹੈਵ ਜੁਆਇਨ ਹੈਗੀ ਹੈ ਜਗ੍ਹਾ ਵਿਦ ਮਹਾਰਾਜਾ ਰਣਜੀਤ ਸਿੰਘ ਦੀ ਮੜੀ, ਜਿਹੜੀ ਦ ਟੂੰਬ ਆਫ ਮਹਾਰਾਜਾ, ਦ ਲਾਇਨ ਆਫ ਪੰਜਾਬ, ਮਹਾਰਾਜਾ ਰਣਜੀਤ ਸਿੰਘ ਜਿਹੜੇ ਹੈਗੇ ਨੇ ਉਹਨਾਂ ਦੀ ਜਿਹੜੀ ਟੂੰਬ ਹੈਗਾ, ਜਿਹੜੀ ਮੜੀ ਹੈਗੀ ਹੈ, ਸਮਾਧ ਹੈਗੀ ਹੈ, ਉਹ ਵੀ ਇੱਥੇ ਹੈਗੀ ਹੈ। ਤੇ ਇਹ ਦੋਨੋਂ ਜਗ੍ਹਾ ਲਾਹੌਰ ਦੇ ਰੋਸ਼ਨਾਈ ਦਰਵਾਜ਼ੇ ਦੇ ਨਾਲ ਹੀ ਹੈਗੀ। ਤਾਂ ਇੱਧਰ ਰਾਵੀ ਬਹਿੰਦਾ ਸੀ। ਤੇ ਕਹਿੰਦੇ ਨੇ ਜਦੋਂ ਗੁਰੂ ਅਰਜਨ ਦੇਵ ਜੀ ਹੀ ਵਾਸ ਉਹਨਾਂ ਦਾ ਟੌਰਚਰ ਹੋਇਆ ਐਂਡ ਹੀ ਸੈਡ ਟੂ ਉਹਨਾਂ ਦੇ ਜਿਹੜੇ ਸਾਥੀ ਸਨ, ਉਹਨਾਂ ਦੇ ਸਕਸੈਸਰ ਵੀ ਸਨ ਬਾਅਦ ਵਿੱਚ, ਗੁਰੂ ਹਰਗੋਬਿੰਦ ਸਿੰਘ ਜੀ 1619 ਉਹਨਾਂ ਨੇ ਉਧਰ ਆਪਣੇ ਪਿਓ ਕਰਕੇ, ਗੁਰੂ ਜੀ ਕਰਕੇ ਗੁਰਦੁਆਰਾ ਬਣਾਇਆ। ਉਹਦੀ ਵਜ੍ਹਾ ਇਹ ਸੀ ਕਿ ਉਹ ਜਦੋਂ ਗਏ ਇਸ਼ਨਾਨ ਕਰਨ ਉੱਥੇ ਰਾਵੀ 'ਚ, ਉਹ ਫਿਰ ਵਾਪਿਸ ਨਹੀਂ ਆਏ। ਤੇ ਉਹਨਾਂ ਦੀ ਯਾਦ ਵਿੱਚ ਉੱਥੇ ਗੁਰਦੁਆਰਾ ਉਹ ਅੱਜ ਵੀ ਹੈਗਾ। ਇਟਸ ਦ ਮੋਸਟ ਐਕਟਿਵ ਗੁਰਦੁਆਰਾ। ਸਾਰੀ ਦੁਨੀਆ ਤੋਂ ਸਿੱਖ ਯਾਤਰੀ ਆਉਂਦੇ ਨੇ, ਉੱਥੇ ਹਾਜ਼ਰੀ ਦਿੰਦੇ ਨੇ। And it has a religious significance. ਉਧਰ ਦੀ ਫੀਲ ਹੀ ਹੋ ਰਹੀ ਹੈ, the way it's done. And so ਇਹ ਜੀ ਹਿਸਟਰੀ ਸੀ। ਉਦੋਂ ਬਾਅਦ ਅਸੀਂ ਜੰਪ ਕਰਨੇ ਆ, ਬਹੁਤ ਜ਼ਿਆਦਾ ਵਾਰਸ ਹੋਈਆਂ 1707 ਵਿੱਚ, ਜਦੋਂ ਮੁਗਲ ਅੰਪਾਇਰ ਦਾ ਜਿਹੜਾ ਵੱਡਾ ਇੱਕ ਬਾਦਸ਼ਾਹ ਸੀ ਔਰੰਗਜ਼ੇਬ ਆਲਮਗੀਰ, ਉਹਦੀ ਡੈਥ ਹੁੰਦੀ ਹੈ ਤੇ ਬਹੁਤ ਜ਼ਿਆਦਾ ਇਨਵੇਡਰਸ ਆ ਗਏ, ਮੰਗੋਲ ਅਟੈਕਸ ਹੋਏ, ਅਫਗਾਨ ਵਾਰਸ ਹੋਈਆਂ, ਦੁਰਾਨੀ ਆਏ। ਅਸੀਂ ਸਾਰਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਦਾ ਤੇ ਸਾਨੂੰ ਪਤਾ ਹੈਗਾ, ਲੇਕਿਨ ਜਿਹੜੀ ਮੇਨ ਇੱਕ ਇੱਕ ਤਿੰਨ ਸਰਦਾਰ ਜਿਹੜੇ ਸਾਡੇ ਸਨ, ਉਹ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਦੀ ਟ੍ਰਿਮੇਟਾਈਵ ਵੀ ਤੁਸੀਂ ਕਹਿ ਲਓ, ਤੇ ਉਹਨਾਂ ਨੂੰ ਚੀਫਮੈਨ ਵੀ ਤੁਸੀਂ ਕਹਿ ਸਕਦੇ ਹੋ। ਉਹ ਬਿਫੋਰ ਮਹਾਰਾਜਾ ਰਣਜੀਤ ਸਿੰਘ ਦੇ ਵਰ ਦ ਰੂਲਰਸ ਆਫ ਲਾਹੌਰ, ਜਿਹਦੇ 'ਚ ਜਿਹੜੀਆਂ 12 ਮਿਸਲਾਂ ਸਨ ਸਿੱਖਾਂ ਦੀਆਂ, ਉਹਦੇ 'ਚ ਦੋ ਜਿਹੜੇ ਸੀ ਸਰਦਾਰ ਗੁੱਜਰ ਸਿੰਘ, ਜਿਨ੍ਹਾਂ ਦਾ ਕਿਲਾ ਅੱਜ ਵੀ ਹੈਗਾ, ਕਿਲਾ ਗੁੱਜਰ ਸਿੰਘ ਦੇ ਨਾਂ ਤੋਂ, ਇਟਸ ਅ ਵੋਲ ਸਿਟੀ ਐਜ਼ ਵੈਲ ਵਿਦਿਨ ਲਾਹੌਰ। ਤੇ ਦੂਜੇ ਸੀ ਸਰਦਾਰ ਲਹਿਣਾ ਸਿੰਘ ਕਾਲੂ। ਇਹ ਦੋਵੇਂ ਪੰਗੀ ਮਿਸਲ ਤੋਂ ਸਨ। ਇਹੋ ਹੀ ਪੰਗੀ ਮਿਸਲ ਹੈ ਜਿਹਦੀ ਤੋਪ ਬੜੀ ਮਸ਼ਹੂਰ ਹੈ ਲਾਹੌਰ ਵਿੱਚ, ਪੰਗਿਆਂ ਵਾਲੀ ਤੋਪ, ਜਿਹਨੂੰ ਕਿਮਸ ਗਨ ਵੀ ਕਿਹਾ ਜਾਂਦਾ ਹੈ, ਜਿਹਦੇ ਤੇ ਰੁਡਿਆਰਡ ਕਿਪਲਿੰਗ ਨੇ ਕਿਮ ਦਾ ਇੱਕ ਨਾਵਲ ਵੀ ਲਿਖਿਆ ਸੀ, ਹੂ ਹੋਲਡ ਦ ਜ਼ਮਜ਼ਮਾ। ਇਟਸ ਕਾਲਡ ਜ਼ਮਜ਼ਮਾ ਤੋਪ ਬੇਸਿਕਲੀ, ਬਟ ਇਟਸ ਆਲਸੋ ਕਾਲਡ ਐਜ਼ ਪੰਗਿਆਂ ਵਾਲੀ ਤੋਪ, ਜਿਹੜੀ ਉਸ ਟਾਈਮ ਦਾ ਤੁਸੀਂ ਕਹਿ ਲਓ ਨਿਊਕਲੀਅਰ ਵੈਪਨ ਸੀ। ਉਹ ਪੰਗੀ ਮਿਸ਼ਲ ਦੇ ਕੋਲ ਸੀ ਤੇ ਸਾਰੇ ਡਰਦੇ ਸੀ ਕਿ ਇਹਨਾਂ ਕੋਲ ਤੋਪ ਹੈਗੀ ਹੈ। ਇਟਸ ਅ ਬਿਗ ਕੈਨੀਅਨ। ਉਦੋਂ ਬਾਅਦ ਤੀਸਰੇ ਸੀ ਸੂਬਾ ਸਿੰਘ, ਜੋ ਕਿ ਜਿਹੜੇ ਕਨਈਆ ਮਿਸਲ ਤੋਂ ਸਨ। ਤਾਂ ਇਹ ਜਿਹੜੇ ਤਿੰਨ ਸਿੱਖ ਸਨ, ਸਿੱਖ ਸਰਦਾਰ ਸਨ, ਇਹਨਾਂ ਨੇ ਬਿਫੋਰ ਰਣਜੀਤ ਸਿੰਘ ਹਕੂਮਤ ਕੀਤੀ ਸੀ। ਇਹਨਾਂ ਦੇ ਏਰੀਆਜ਼ ਡਿਵਾਈਡਡ ਸਨ। So Sikhs were always there in Lahore. Obviously, after the Mughals got weak enough, and the later Mughal wale period, or Delhi wale times, or Delhi shift ho gaye, the Bahadur Shah safar tak. These Sikhs have, these Sikh lords have unity between each other, and ਇਹਨਾਂ ਕਰਕੇ ਸਾਰੀਆਂ ਮਿਸ਼ਲਾਂ ਦਾ ਆਪਸ ਵਿੱਚ ਇੱਕ ਅੰਡਰਸਟੈਂਡਿੰਗ ਵੀ ਸੀ। ਲੇਕਿਨ ਫਿਰ 1799 ਵਿੱਚ, 1799 ਵਿੱਚ, ਰਣਜੀਤ ਸਿੰਘ came from Gujranwala. So he was born in Gujranwala, and he was a very young, hot-blooded, ਉਹਨੇ ਯੰਗ ਵੀ ਸੀਗਾ। ਤੇ ਇਹ ਆ ਕੇ ਫਿਰ ਇਹਨੇ ਕੀ ਕੀਤਾ, ਹੀ besieged ਲਾਹੌਰ ਫੋਰਟ, ਉਹੀ ਲਾਹੌਰ ਫੋਰਟ ਜਿਹੜਾ ਤੁਹਾਨੂੰ ਮੈਂ ਦੱਸ ਰਿਹਾ ਸੀ, ਜਿੱਥੇ ਇਹ ਤਿੰਨੋਂ ਸਰਦਾਰ ਸਨ। ਐਂਡ ਦੈਨ ਉਦੋਂ ਬਾਅਦ 1799 ਤੋਂ ਬਾਅਦ ਪ੍ਰੋਬੇਬਲੀ 1802 1801 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ was titled as the main chief of Lahore, king of Lahore, Maharaja of Lahore, Lion of Lahore. Udo baad, we all know the history, we all know the story, how he developed, how good king he was, and how he managed to have the, communities were given equal treatment there. There is another 10 fakirs son on the court, and we get to see a lot of this type of work in paintings as well, and ending towards the colonial empire, the baad fir jehde ਅੰਗਰੇਜ਼ ਆਏ ਉਹਨਾਂ ਬਾਰੇ 'ਚ। ਅਸੀਂ ਹੁਣ ਗੱਲ ਤੱਕ ਕਰ ਲਈ, ਲੈਟ ਮੀ ਜਸਟ ਰੀਕੈਪ ਐਵਰੀਥਿੰਗ, ਰਾਈਟ। ਅਸੀਂ ਹੁਣ ਗੱਲ ਕੀਤੀ ਹੈ ਗੁਰੂ ਨਾਨਕ ਦੇਵ ਜੀ 'ਤੇ, ਰਾਈਟ, ਕਿ ਕਿੱਦਾਂ ਉਹਨਾਂ ਦਾ ਇੰਪੈਕਟ ਰਿਹਾ।
ਲਾਹੌਰ ਦੇ ਵਿੱਚ। ਫਿਰ ਉਸ ਤੋਂ ਬਾਅਦ ਅਸੀਂ ਗੱਲ ਕੀਤੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ, ਕਿ ਉਹਨਾਂ ਦਾ ਕਿੰਨਾ ਕੁ ਇੰਪੈਕਟ ਰਿਹਾ ਲਾਹੌਰ 'ਤੇ। ਫਿਰ ਉਸ ਤੋਂ ਬਾਅਦ ਮੁਗਲਸ ਆਏ, ਫਿਰ ਉਸ ਤੋਂ ਬਾਅਦ ਕੋਲੋਨਾਈਜੇਸ਼ਨ ਹੋਣੀ ਸ਼ੁਰੂ ਹੋਈਆਂ। ਅਤੇ ਜਦੋਂ ਕੋਲੋਨਾਈਜੇਸ਼ਨ ਹੋਣੀਆਂ ਸ਼ੁਰੂ ਹੋਈਆਂ, ਉਸ ਤੋਂ ਬਾਅਦ ਦਾ ਸਫ਼ਰ ਕੀ ਰਿਹਾ? ਲੈਟਸ ਟਾਕ ਅਬਾਊਟ ਅੱਜ ਦੀ ਡੇਟ ਵਿੱਚ। ਲਾਹੌਰ ਵਧਿਆ, ਪਾਕਿਸਤਾਨ ਵਧਿਆ, ਹਿਸਟਰੀ ਬਹੁਤ ਰਿਚ ਹੁੰਦੀ ਗਈ ਲਾਹੌਰ ਦੀ, ਅਤੇ ਬਹੁਤ ਸਾਰੀਆਂ ਸਟੇਟਸ ਹੁੰਦੀਆਂ ਗਈਆਂ ਪਾਕਿਸਤਾਨ ਦੇ ਵਿੱਚ। ਅਤੇ ਜਦੋਂ ਹੌਲੀ ਹੌਲੀ ਕਰਕੇ ਵੱਧਦਾ ਗਿਆ, ਕੋਲੋਨਾਈਜੇਸ਼ਨ ਵੱਧਦੀ ਗਈ, ਉਸਦਾ ਹੁਣ ਕੀ ਇੰਪੈਕਟ ਰਿਹਾ ਅੱਜ ਦੀ ਡੇਟ ਦੇ ਵਿੱਚ? ਦੇਖੋ ਜੀ, ਇੰਪੈਕਟ ਦੇ ਰਿਹਾ, ਆਫਟਰ ਮੈਥ ਰਿਹਾ। ਅਗਰ ਤੁਸੀਂ ਕਿਸੇ ਜਗ੍ਹਾ ਤੋਂ ਡਿਸਲੋਕੇਟ ਹੋ ਜਾਓ, ਤੁਹਾਡੀ ਆਇਡੈਂਟੀਟੀ ਨਾ ਹਿਲ ਜਾਂਦੀ ਹੈ। ਇਟ ਹੈਜ਼ ਆਫਟਰ ਮੈਥ। ਇਹ ਸਾਰੀ ਜਨਰੇਸ਼ਨਸ ਤੋਂ ਆਉਂਦਾ ਹੈ। ਜਿਵੇਂ ਮੇਰੇ ਵੱਡੇ ਸਨ, ਉਹ ਅੰਮ੍ਰਿਤਸਰ ਤੋਂ ਆਏ ਸਨ, then they have to dislocate, they have to go to the new city, they have to start ਆਪਣੀ ਹਵੇਲੀਆਂ ਛੱਡ ਕੇ, and vice versa। ਬਹੁਤ ਜੇ ਲੋਕ ਜਿਹੜੇ ਲਾਹੌਰ ਦੇ ਹਿੰਦੂ ਸਨ ਜਾਂ ਸਿੱਖ ਸਨ, they have to leave the country ਜਿੱਥੇ ਉਹ generations ਤੋਂ ਰਹੇ। And the urge of going back and looking back into their hometown. I mean, most of them passed away. Most of them are maybe at the age of above 90 years old. Or even aftermath it was a genocide, and it was a very and जिस तरीके नाल और border ਦੀ ਲਕੀਰ ਖਿੱਚੀ ਗਈ ਰਾਤੋਂ ਰਾਤ without doing any knowledge or research, ਉਹ ਸਹੀ ਨਹੀਂ ਸੀ। ਸੋ ਲਾਹੌਰ ਉਦੋਂ ਬਾਅਦ ਗਰੋ ਕੀਤਾ। ਬਿਲਕੁਲ ਲਾਹੌਰ ਹੈਜ਼ ਇਟਸ ਓਨ ਡਿਵੈਲਪਮੈਂਟ, ਬਹੁਤ ਜ਼ਿਆਦਾ ਡਿਵੈਲਪਮੈਂਟ ਸੈਕਟਰ ਵਾਸਟ ਹੋਇਆ, ਆਰਟਸ ਐਂਡ ਕਲਚਰ ਕਰਾਫਟ ਹੋਇਆ। ਬਟ ਓਬਵੀਅਸਲੀ ਦ ਥਿੰਗਸ, ਦ ਪੀਪਲ ਆਫ ਲਾਹੌਰ, ਜੇ ਲਾਹੌਰ ਦੀਆਂ ਪੁਰਾਣੀਆਂ ਕਹਾਣੀਆਂ ਸਨ, ਪੁਰਾਣੇ ਖਾਨਦਾਨ ਸਨ, ਉਹ ਸੜਕਾਂ ਦੇ ਨਾਂ ਅੱਜ ਵੀ ਉਹੀ ਹੈਗੇ ਨੇ ਨਾ। ਕਿਲਾ ਗੁੱਜਰ ਸਿੰਘ ਨੂੰ ਕਿਲਾ ਗੁੱਜਰ ਸਿੰਘ ਹੀ ਕਿਹਾ ਜਾਂਦਾ, ਜਿੰਨਾ ਮਰਜ਼ੀ ਤੁਸੀਂ ਨਾਂ ਚੇਂਜ ਕਰ ਲਓ। ਹਮ ਠੀਕ ਹੈ ਨਾ। ਇਸ ਤਰ੍ਹਾਂ ਦੀਆਂ ਜਿਹੜੀ ਕ੍ਰਿਸ਼ਨ ਨਗਰ ਹੈਗਾ, ਉਹ ਕ੍ਰਿਸ਼ਨ ਨਗਰ ਹੀ ਹੈਗਾ। ਤੇ ਜਿਹੜੀ ਸਾਡੀ ਸ਼ੇਅਰਡ ਹਿਸਟਰੀ ਔਰ ਕਲਚਰ ਸਿਗਨੀਫੀਕੈਂਸ ਹੈ, ਔਰ ਟੈਂਜੀਬਲ ਇੰਟੈਂਜੀਬਲ ਔਰ ਓਰਲ ਹਿਸਟਰੀ ਹੈਗੀ ਹੈ, ਉਹ ਰਹੀ। ਬਟ ਉਹਨੂੰ ਚੇਂਜ ਕਿਤੇ ਕਰਨ ਦੀ ਕੋਸ਼ਿਸ਼ ਤੇ ਕੀਤੀ ਗਈ ਕੋਲੋਨਾਈਜੇਸ਼ਨ ਕਰਕੇ, ਲੇਕਿਨ ਉਦੋਂ ਬਾਅਦ ਵੀ we are aftermath of colonization, and we still see that thing here। ਇਵਨ ਸਾਡਾ ਬਾਅਦ ਦੀ ਜਨਰੇਸ਼ਨਾਂ ਦਾ ਵਾਪਸ ਵੀ ਜਾਣਾ ਮੁੜ ਕੇ, ਉਹ ਵੀ ਇੱਕ ਇੰਪੈਕਟ ਹੀ ਹੈਗਾ ਨਾ। ਇਟਸ ਅ ਪਾਰਟ ਆਫ ਦੈਟ ਚੇਨ ਰਿਐਕਸ਼ਨ ਜਿਹੜਾ ਸਟਾਰਟ ਹੋਇਆ ਹੈ। तो इस करके impact बहुत ज़्यादा पिया because of those things and those decisions made in the past। लेकिन आज ये है कि because of this communication boom and digital media, we get to connect with। I mean, ਤੁਸੀਂ lucky ਹੈਗੇ ਹੋ ਕਰਨਦੀਪ ਜੀ, मैं भी lucky ਹੈਗਾ। We had the access to Indian or ਪੰਜਾਬੀ ਫਰੈਂਡਸ ਔਰ ਮੁਸਲਿਮ ਫਰੈਂਡਸ ਔਰ ਸਿੱਖ ਫਰੈਂਡਸ, ਤੇ ਅਸੀਂ ਤਿਉਹਾਰ ਇਕੱਠੇ ਮਿਲ ਕੇ ਬਣਾਏ ਨੇ। ਆਈ ਵਾਸ ਟਾਕਿੰਗ ਟੂ ਅਨਦਰ ਫਰੈਂਡ ਕ੍ਰਾਸ ਬਾਰਡਰ, ਬਟ ਜਿਹੜਾ ਸਿੱਖ ਭਰਾ ਮੇਰਾ ਬੈਠਾ ਅੰਮ੍ਰਿਤਸਰ ਚ ਹੈਗਾ, ਜਿਹੜਾ ਗੱਲ ਕਰਨਾ ਚਾਹ ਰਿਹਾ ਕਿਸੇ ਦੇ ਨਾਲ ਲਾਹੌਰ ਵਿੱਚ, it's so difficult these days, obviously due to political reasons and lots of other things। We can have an open border, we could have some model, we could follow some more, we can have lots and lots of examples। You see, France, Germany and England, the wars ਵੇਖ ਸਕਦੇ ਹੋ, they had the world wars, now they have open borders। ਤੁਸੀਂ commute ਕਰ ਸਕਦੇ ਹੋ, ਤੁਸੀਂ ਜਾ ਸਕਦੇ ਹੋ, ਤੁਸੀਂ ਵੇਖ ਸਕਦੇ ਹੋ ਆਪਣੇ ਵਿਰਸੇ ਨੂੰ। But the good part was that Kartarpur border, Kartarpur corridor was open, and ਉਹ ਬਿਲਕੁਲ ਇੱਕ impossible ਜੀ ਚੀਜ਼ ਸੀਗੀ। ਕਿਉਂਕਿ ਮੈਨੂੰ ਯਾਦ ਹੈਗਾ ਕਿ ਜਦੋਂ ਇਹ ਲਾਈਨ ਖਿੱਚੀ ਗਈ, ਜ਼ਿਆਦਾ ਨੁਕਸਾਨ ਹੋਇਆ ਸੀ ਇਸ ਕਰਕੇ ਗੁਰਦੁਆਰਿਆਂ ਤੇ ਲੋਕੀ ਬਾਰਡਰ ਤੇ ਆ ਕੇ ਉਹ ਦੂਰਬੀਨ ਨਾਲ ਵੇਖਦੇ ਸੀ ਕਰਤਾਰਪੁਰ ਨੂੰ, ਤੇ ਉਹਨੂੰ ਜਿਹੜੇ ਹੈਗੇ ਨੇ ਨਨਕਾਣਾ ਸਾਹਿਬ ਦਾ ਜਿਹੜਾ ਗੁਰਦੁਆਰਾ ਹੈਗਾ। ਜ਼ਾਹਿਰੀ ਗੱਲ ਹੈ ਨਾ, they have their feeling there, ਆਪਣੀ ਸੋਲ, ਆਪਣੀ ਜ਼ਿੰਦਗੀ, ਆਪਣਾ ਰਿਲੀਜਨ ਉੱਥੇ ਛੱਡ, and they do not know ਕਿ ਉਹ ਵਾਪਸ ਜਾ ਸਕਣਗੇ ਕਿ ਨਹੀਂ। ਤੇ opening doors for Sikh Yatri, for religious tourism, is a really impactful and a really good move। I think it's a very, it's a बहुत अच्छी कोशिश ਸੀਗੀ। ਉਦੋਂ ਬਾਅਦ
ਤੇ ਅੱਜ ਵੀ ਮੈਂ ਵੇਖਣਾ ਬਹੁਤ ਜ਼ਿਆਦਾ ਸਿੱਖ ਯਾਤਰੀ ਆਉਂਦੇ ਨੇ, ਇੰਡੀਆ ਤੋਂ ਆਉਂਦੇ ਨੇ, ਕੈਨੇਡਾ ਤੋਂ ਆਉਂਦੇ ਨੇ, ਯੂਐਸ ਤੋਂ ਆਉਂਦੇ ਨੇ। ਆਈ ਹੈਵ ਲੋਟਸ ਐਂਡ ਲੋਟਸ ਆਫ ਫਰੈਂਡ, ਮੈਂ ਦੋਸਤੀ ਵੀ ਬਣ ਜਾਂਦੀ ਹੈ, ਬਾਅਦ ਵਿੱਚ ਵੀ ਸਟਿਲ ਇਨ ਟੱਚ। ਤੇ ਮੈਂ ਇਮੇਜਿਨ ਕਰਨਾ ਉਹ ਟਾਈਮ ਕੀ ਹੋਏਗਾ ਲਾਹੌਰ ਜਦੋਂ ਕਮਿਊਨਲ ਹਾਰਮਨੀ ਸੀ। ਮਤਲਬ ਮੇਰੀ ਜਿਹੜੇ ਵੱਡੇ ਸਨ, ਮੇਰੀਆਂ ਨਾਨੀਆਂ ਦਾਦੀਆਂ, they were fluent in ਗ੍ਰੰਥ, ਦੇ ਗ੍ਰੰਥ ਪੜ੍ਹਨੀਆਂ ਸਨ, they were fluent in Wow. ਗੁਰੂਮੁਖੀ, they can read ਸ਼ਾਹਮੁਖੀ, because they grew up, they did not have this ਤੇ ਇਹ ਮੁਸਲਿਮ ਹੈਗਾ ਜਾਂ ਇਹ ਸਿੱਖ Hmm. ਹੈਗਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਵੱਡੀਆਂ ਸ਼ਹਿਰੀਆਂ 'ਚ, ਪੜ੍ਹੇ ਲਿਖੇ ਤਬਕਿਆਂ 'ਚ। ਠੀਕ ਹੈ, ਕਿਉਂਕਿ ਸਭ ਐਜੂਕੇਟਿਡ ਇੱਕ ਮਾਸ਼ਰਾ ਸੀ ਸਾਡਾ। ਵੀ ਨਿਊ ਫॉर ਏजेस ਹਾਊ ਟੂ ਲਿਵ ਇਨ ਹਾਰਮਨੀ। ਅੱਜ ਵੀ ਲੋਕੀ ਰਹਿ ਹੀ ਰਹੇ ਨੇ ਨਾ ਫਸਟ ਵਰਲਡ ਕੰਟਰੀ 'ਚ, ਇਨ ਡਾਈਵਰਸਿਟੀ। ਅੱਜ ਤੁਸੀਂ ਡਾਈਵਰਸਿਟੀ ਕਹਿ ਦਿੰਦੇ ਹੋ, ਬੈਕ ਇਨ ਦ ਡੇ ਯੂ ਜਸਟ ਡਿਡ ਡਿਵਾਈਡ ਐਂਡ ਰੂਲ। ਸੋ Hmm. ਉਹ ਵੀ ਟਾਈਮ ਡਿਫਰੈਂਸ ਸੀ, ਉਸ ਟਾਈਮ ਦੀ ਨਵਈਅਤ ਡਿਫਰੈਂਸ ਸੀ। Um, so it's all shared culture, history, I believe, and it was a very really good move to open doors for the religious tourism, and to just with open arms to accept what we did in the past and just to move forward. Thank you for coming on the show again, and thank you for pouring your knowledge to my audience. Before we end this podcast, मैं पूछना चाहती ਹਾਂ कि ਲਾਹੌਰਨਾਮਾ ਦਾ ਕੀ ਵਿਜ਼ਨ ਕੀ ਹੈ? ਕਿਹੜੀਆਂ ਲਰਨਿੰਗਸ ਤੁਸੀਂ ਅੱਗੇ ਲੈ ਕੇ ਆ ਰਹੇ ਹੋ ਲਾਹੌਰਨਾਮਾ ਬਾਰੇ, ਤੇ ਕਿਹੜੀਆਂ ਹਿਸਟਰੀ ਦੀਆਂ ਚੀਜ਼ਾਂ ਤੁਸੀਂ ਅੱਗੇ ਲੈ ਕੇ ਆ ਰਹੇ ਹੋ ਆਪਣੀ ਆਡੀਅנס ਵਿੱਚ, ਸੋ ਦੈਟ ਤੁਹਾਨੂੰ ਵੀ ਫੋਲੋ ਕਰ ਸਕਣ? ਬਿਲਕੁਲ ਜੀ, ਲਾਹੌਰਨਾਮਾ ਦੀ ਜਿਹੜੀ ਮੇਨ ਮੇਰੀ ਕੋਸ਼ਿਸ਼ ਹੈਗੀ ਹੈ ਉਹ ਹੈਗੀ ਕੋਲੈਬੋਰੇਸ਼ਨ, ਜਿਹਦੀ ਮਿਸਾਲ ਇਹ ਪੋਡਕਾਸਟ ਹੈਗੀ ਹੈ। ਸੋ ਕ੍ਰਾਸ ਬਾਰਡਰ ਕੋਲੈਬੋਰੇਸ਼ਨ, ਕ੍ਰਾਸ ਕਲਚਰ ਕੋਲੈਬੋਰੇਸ਼ਨਸ, ਐਂਡ ਸੋ ਦੈਟ ਵੀ ਕੈਨ ਟਾਕ, ਅਸੀਂ ਇੱਕ ਦੂਜੇ ਨਾਲ ਗੱਲ ਕਰੀਏ, ਜਿਹੜੇ ਡਿਫਰੈਂਸਿਸ ਸਾਨੂੰ ਫੀਲ ਹੁੰਦੇ ਨੇ, ਜਿਹੜੀਆਂ ਬਾਇਸਿਸ ਬਣੀਆਂ ਨੇ, ਡਿਫਰੈਂਟ ਪੌਪ ਕਲਚਰ ਰੈਫਰੈਂਸਿਸ ਬਣੇ ਨੇ, ਉਹ ਅਸੀਂ ਉਹਨਾਂ ਨੂੰ ਕੱਟ ਕਰਕੇ ਅਸੀਂ ਐਕਚੁਅਲੀ ਟਾਕਿੰਗ ਟੂ ਈਚ ਅਦਰ। ਦੂਜੀ ਹੈਗੀ ਜੀ ਡਾਕੂਮੈਂਟੇਸ਼ਨ ਵਾਈਲ ਯੂਜ਼ਿੰਗ ਦ ਮਾਡਰਨ ਟੂਲਸ। ਜਿਹੜੀ ਅੱਜ ਦੀ ਜਨਰੇਸ਼ਨ ਹੈਗੀ, ਜੈਨ ਜ਼ੀਜ਼ ਐਂਡ ਜੈਨ ਅਲਫਾਸ, ਵੀ ਰੀਅਲੀ ਨੀਡ ਟੂ use those tools and make those reels in a documentation way। ਉਹਨਾਂ ਨੂੰ ਅਸੀਂ ਡਾਕੂਮੈਂਟ ਕਰੀਏ ਪੁਰਾਣੀ ਜਗ੍ਹਾ ਨੂੰ, ਪੁਰਾਣੀ ਹੈਰੀਟੇਜ ਸਾਈਟਾਂ ਨੂੰ। We need to go out there। And the third one is the oral history and tangible and intangible history ਨੂੰ and memory ਨੂੰ, material memory ਨੂੰ save ਕਰਨਾ, ਉਹਨਾਂ ਬਾਰੇ ਗੱਲ ਕਰਨਾ, and ਇੱਕ narrative ਜਿਹੜਾ ਹੈਗਾ ਉਹ ਵਿਖਾਣਾ, and without the biases, just to document and just to show to the people, and ਉਹਦੇ ਚ ਕੰਮ ਕਰਨਾ ਹਿਸਟਰੀ ਚ, ਸੇ ਤਾਂ ਕਿ ਇੱਕ ਜਿਹੜਾ ਮਾਈਂਡਸੈਟ ਬਣਿਆ ਹੈ ਬਹੁਤ ਜੇ ਲੋਕਾਂ ਦਾ, ਉਹਨੂੰ ਐਜੂਕੇਟ ਕੀਤਾ ਜਾਏ। ਵੀ I'm nobody to educate, I'm still in a learning phase। So it's more like exploration and documentation in a way।